वाहेगुरु जी का खालसा, वाहेगुरु जी की फतेह। श्रोमणी गुरद्वारा प्रबंधक कमेटी की नवे अहदेदार की चोण जी अज पलेठी एग्जैक्टिव की मीटिंग हुई और सारे मैंबर साहबान बड़े थर्मे ते शांति दे नाल मीटिंग तकरीबन डेढ़ घंटे सारी समाप्त हुई। सारे दे विचार भी ले गए, एजेंडे भी लंबे सी, पर फिर भी समुचे तौर पर सारे ने श्रोमणी गुरद्वारा प्रबंधक कमेटी के इस कार्ज नूं होर सचेतता नाल चलाउण लई सारे ने अपनी वचनबद्धता दोहराई। और सब तो एक अहम गल जिहड़ा श्रोमणी गुरद्वारा प्रबंधक कमेटी के जनरल हाउस का मता सी, जिहदे विच सिख बंदियां बाबत परफॉर्मेंस भरवाउण का निर्णय किया गया सगा, वो 1 दसंबर 2022 तो सारे भारतवर्ष वो परफॉर्मेंस भरवाउण का जिहड़ा वो कार्य शुरू किया जाऊगा। भारतवर्ष भाव जिन्हें साडे बाहरले मिशन आ वो सारे मिशन भी ते चेचे तौर पर पंजाब दे विच उन्हां दे बाबत हरेक नगर दे विच, हरेक गुरद्वारे दे विच, हरेक जिहड़े श्रोमणी गुरद्वारा प्रबंधक कमेटी के अदारियां तो इलावा होर भी अदारे आ, एजुकेशन इंस्टीट्यूशन, वह भी सारे जिहड़े आ भराए जाणगे। ये बड़ा सौखा जिहा तरीका असीं बनाया, उहदे विच सिर्फ उन्हें अपना नाम भरना, पिता का नाम ते एड्रैस ते अपना मोबाइल नंबर, ते सिख कैदियों प्रति जुझारू वीरां प्रति अपनी वचनबद्धता ते मैं इहदे नाल सहमत हाँ, वो असीं डिजिटाइजेशन भी करांगे उहदी सारी तां कि उहदा इक रिकॉर्ड भी साडे कोल रह जाए। उहदा समां निश्चित करके फिर सारे परफॉर्मेंस श्रोमणी गुरद्वारा प्रबंधक कमेटी के सारे मैंबर साहबान चंडीगढ़ जा के एक दिन का धरना देंगे, नाल ही वो सारे गवर्नर पंजाब के सारे वो जिहड़े आ सपोर्ट किए जाएंगे। इन्हां तो अलावा यह भी फैसला होया भी जिन्हें साडे इतिहासक स्थान इन्हां ते भी काउंटर लाए जाएंगे, बड़े शहरां च छोटे शहरां दे विच चौंकां दे विच वो फलैक्स ला के जनरल जिहड़े लोग आ उन्हां दा भी इहदे विच शमूलियत की जाऊगी। ये साडा अज दा वड्डा फैसला सी। दूसरा जिहड़ा अज मीडिया दे विच बहुत वड्डा लगा कि वीर बाल दिवस जिहड़ा छोटे साहिबजादियां दे शहीदी जोड़ मेले ते मनाया जाऊगा। असीं पहलां भी पिछली इलैक्टर च भी यह फैसला किया सी, श्री अकाल तख्त साहब जी के जथेदार वालों आदेश भी आया सी कि इनू साहबजादे शहादत दिवस वजों मनाया जाए। मैं अज भी भारत सरकार तो वख-वख स्टेटां दीआं सरकारां जिन्हें यह मनाउण दा यतन किया उन्हां नू बेनती करूँगा कि यह साडा महान विरसा, यह गुरु साहिबान दे नाल संबंधित साडे साहबजादे आ, इहदे विच असीं श्रोमणी गुरद्वारा प्रबंधक कमेटी के समुचियां सिख संगतां नूं अधिकार आ कि अपने शहीदां प्रति उन्हां दे दिवस किवें मनाउणे आ ते उन्हां दे नां किवें रखणे आ। इस करके सरकार नूं जिद नहीं करनी चाहीदी क्योंकि गुरमत अनुकूल जिहड़ा साहिबजादे शहीदी दिवस आ इह सारे समुचे पंथ श्री अकाल तख्त साहिब वल्लों ਇਹ ਦਿਵਸ ਮਨਾਇਆ ਜਾਵੇ ਅਤੇ ਇਹਦਾ ਨਾਂ ਇਹ ਰੱਖਿਆ ਜਾਵੇ। ਇਹ ਵੀ ਅੱਜ ਸਾਡਾ ਬੈਠ ਕੇ ਜਿਹੜਾ ਹੈ ਚੇਚੇ ਤੌਰ 'ਤੇ ਫੈਸਲਾ ਹੋਇਆ। ਉਹ ਤੋਂ ਇਲਾਵਾ ਇੱਕ ਭਾਵੇਂ ਯੂਟਿਊਬ ਦਾ ਸਾਡਾ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੱਲਦਾ ਵੀ ਆ, ਇਹਨੂੰ ਅਸੀਂ 24 ਘੰਟੇ ਚਲਾਉਣ ਲਈ ਵੱਖ ਵੱਖ ਕਾਰਜਾਂ ਲਈ ਅਸੀਂ ਜਨਵਰੀ ਦੇ ਵਿੱਚ ਲਾਂਚ ਕਰਾਂਗੇ, ਜਿਹੜਾ ਸਾਡੇ ਵੱਖ ਵੱਖ ਪ੍ਰਬੰਧਾਂ ਦੇ ਚਾਹੇ ਐਜੂਕੇਸ਼ਨ ਆ, ਚਾਹੇ ਹੋਸਪਿਟਲ ਆ, ਚਾਹੇ ਗੁਰਦੁਆਰਾ ਸਾਹਿਬਾਨ ਆ, ਚਾਹੇ ਹੋਰ ਕਾਰਜ ਆ, ਉਹ ਸਾਰਿਆਂ ਨੂੰ ਵੱਡੇ ਪੱਧਰ 'ਤੇ ਨਸ਼ਰ ਕਰਨ ਲਈ
ये भी अज श्रोमणी गुरद्वारा प्रबंधक कमेटी का जोड़ा चेचे तौर पर सारा ये फैसला होया। उस अलावा एक जोड़ा अहम साढ़े वो हैगा कि पिछले दिनों से देखा गया कि शहीदी जोड़ मेले होन जां कोई होर गुरमतियां गतिविधियां होन सिरों पाओ का एक बड़ा निरादर किया जाता सारे सर धड़ाधड़ सिर पाओ दिते जाते जिहदा नहीं भी हक बनता उन्हूं भी दिता जाता तो मेरे वर्गा फिर जाके गड्डी की पिछली सीट पर सिटदा उहदा आदम ते सत्कार नहीं हुंदा। सिर पाओ दे विच असीं हुण इह कीता अज कि साडे स्कूल कॉलेज जिन्हें भी श्रोमणी कमेटी नाल संबंधित आ उन्हां नूं सर्कुलेशन तुरंत कढ़ी जाऊ। पिछली बारी भी कढ़ी असर होया घट ना सिर पाओ दिता जाऊगा उत्थे किसे नूं ना उत्थे किसे नूं लोई दित्ती जाऊगी ना कोई मोमेंटो दिता जाऊगा केवल दा केवल किताबां बुक्स के रूप के जो कोई बड़ा डिग्नेटरी आया उन्हें दो तीन चार किताबा कोई मात्र वर्गा चले गया उन्होंने कोई सिख की तरीफ ज रहत मर्यादा अकाल तख्त साहब इदा के दते जाएंगे तो गुरद्वारा साहबान के भी गुरद्वारा साहबान के जिन्हें कोई कार्य बड़ा हिस्सा पाया साबत सूरत उन्होंने अपने सिर पाओ की एक मर्यादा तहत उन्होंने सिर पाओ दिता जाऊगा। आम देखण च आया कि बड़े पद्धर से सिर पाओ जिहड़े आ जिहड़ा भी आउंदा उहदे आपां गल च पा दिंदे आ मर्यादा का उलंघन हुंदा। सो इह तों कौम नूं अज सचेत होण दी लोड़ आ। कई बार तुसीं देखिया होणा नगर कीर्तन जांदे आ उहनां नगर कीर्तनां दे विच भी जिहड़ा नहीं भी योग व्यक्ति हुंदा उहनूं भी आपां पा दिंदे आ जिहड़ी गुरमत दी उलंघना हुंदी आ। असीं महसूस कीता जगतर ने अज कि इहदी जिहड़ी मर्यादा आ भी इहनूं किहनूं देना चाहीदा ते किहड़ा देवे वह एक मर्यादा सिख पंथ की पहले श्री अकाल तख्त साहब वालों निर्धारित आदि तहत दिता जाऊगा। तो गुरद्वारा साहबान के कोई नामस्कार कर डिग्नेटरी आता उन्होंने सिर पाओ इनफॉर्मेशन सेंटर ज जोड़ा साडा मैनेजर है वो दफ्तर के सन्मानित किया जाऊगा जो भी उन्होंने कोई अपना और ऑनर देना था। सो इस अलावा एक जिहड़ा बड़ा अज फैसला लिया वो आपे आउंदे छे महीने कोई भर्ती नहीं की जाऊगी। एब्सोल्यूटली श्रोमणी कमेटी कोई बंदा भर्ती नहीं किया जाऊगा पर जिहड़े सेवादार जदों शहीदी जोड़ मेले आ जां इत्थे कोई शहीद दिवस आउंदे जिहड़े सेवादार कहण तों भाव जिहड़े कोई झाड़ू दी जां होर भांडे दी उह दिहाड़ी दे उत्ते रख लैंदे आ वो भी सिर्फ थोड़े समय लई रखे बाकी समुची जिहड़ी भर्ती आ वो सारी कंप्लीट तौर दे उत्ते छे महीने ले बंद आ। छे महीने कोई भी मुलाजम जिहड़ा वो भर्ती नहीं किया जाऊगा। दूसरा जिहड़ा अज एक फैसला लिया वो फैसला सी कि सचखंड श्री हरिमंदर साहब जी दे मुख ग्रंथी सिंह साहब ज्ञानी जगतार सिंह जी जिन्हां ने अपनियां बड़मूलियां अपनियां सेवावां इत्थे 1987 तों लै के कथावाचक दे रूप दे विच ते हैड ग्रंथी दे रूप दे विच निभाईयां उन्हां नूं पिछले समय दौरान एक्सटेंशन दित्ती गई सी उन्हां दीआं सेवावां दी पुरजोर सलाघा भी कीती आ ते नाल उन्हां दी सेवावां वलों कीतियां नूं अज तों उन्हां नूं सेवा मुक्त कीता जांदा ते उहदे नाल ज्ञानी जगतार सिंह जी जिहड़े एडिशनल ग्रंथी आ उह अगले समय तक कहण तों भाव जदों असीं मुख ग्रंथी नियुक्त करांगे उह अपने नियत होणगे उह तद तक अपनियां बतौर अडिशनल ग्रंथी जिहड़ियां सचखंड दीआं मुख ग्रंथी दे तौर ते फिलहाल उह सेवावां निभाउणगे। सो सिंह साहब ज्ञानी जगतार सिंह जी जिन्हां दीआं पंथक सेवावां श्रोमणी गुरद्वारा प्रबंधक कमेटी उन्हां दी पुरजोर सलाघा भी करदी आ और उन्हां सेवावां नूं
ਆਪਾਂ ਕਿਉਂਕਿ ਬੜਮੁੱਲੀਆਂ ਸੇਵਾਵਾਂ ਉਹਨੇ ਕੀਤੀਆਂ 26 ਤਰੀਕ ਨੂੰ ਉਹਨਾਂ ਨੂੰ ਇੱਥੇ ਮੰਜੀ ਹਾਲ ਦੀਵਾਨ ਹਾਲ 'ਤੇ ਇੱਕ ਸਮਾਗਮ ਕਰਕੇ ਆਦਰ ਅਤੇ ਸਤਿਕਾਰ ਦੇ ਨਾਲ ਉਹਨਾਂ ਦੀ ਸੇਵਾਵਾਂ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਤਿਕਾਰ ਵੀ ਕੀਤਾ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਹ ਜਿਹੜਾ ਬੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਹਾਊਸ ਦੁਆਰਾਂ ਤੋਂ ਚੁਣ ਕੇ ਆਇਆ ਔਰ ਸਾਰੇ ਐਫੀਸ਼ੈਂਟ ਮੈਂਬਰ ਆ ਔਰ ਸਾਰੇ ਐਫੀਸ਼ੈਂਟ ਮੈਂਬਰਸ ਨੇ ਇੱਕੋ ਹੀ ਅੱਜ ਵਚਨ ਬਾਤਾਂ ਦੁਹਰਾਈ ਆ ਕਿ ਅਸੀਂ ਤਕੜੇ ਹੋ ਕੇ ਕੋਈ ਵੀ ਕਾਰਜ ਹੋਊਗਾ ਉਹਦੇ 'ਤੇ ਵੱਡਾ ਵਡਮੁੱਲਾ ਆਪਣਾ ਯੋਗਦਾਨ ਪਾਵਾਂਗੇ। ਸੋ ਇੰਨਾ ਕਿ ਅੱਜ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਫੈਸਲੇ ਲਏ ਗਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਇੱਕ ਜਿਵੇਂ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਨਾਲ ਸੀਗੀ ਗੱਲ, ਉਹਨਾਂ ਨੇ ਇੱਕ ਵਿਧਾਨ ਸਭਾ ਆਪਣੀ ਵੱਖਰੀ ਬਣਾਉਣ ਦੀ ਵੀ ਮੰਗ ਸ਼ੁਰੂ ਕਰਤੀ, ਇਸ ਬਾਰੇ ਤੁਸੀਂ ਕੀ ਕਹਿਣਾ? ਦੇਖੋ, ਵਿਧਾਨ ਸਭਾ ਉਹਨਾਂ ਦੀ ਪਹਿਲਾਂ ਬਣੀ ਆ, ਉਹਨਾਂ ਨੇ 10 ਏਕੜ ਪੈਲੀ ਲੈਣ ਲਈ ਗਵਰਨਰ ਦੇ ਕੋਲ ਮੰਗ ਰੱਖੀ, ਡਿਊਟੀ ਕੈਡਰ ਦੇ ਗਵਰਨਰ ਸਾਹਿਬ ਕੋਲ, ਜਿਹੜੀ ਕਿ ਪੋਸੀਬਿਲਿਟੀ ਨਹੀਂ, ਕਿਉਂਕਿ ਇਹ ਜਿਹੜੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਆ, ਇਹ ਪੰਜਾਬ ਦੇ ਲੋਕਾਂ ਦੇ ਪਿੰਡ ਅਕੁਆਇਰ ਕਰਕੇ ਐਕੁਜ਼ੀਸ਼ਨ ਕੀਤੀ ਗਈ ਸੀਗੀ। ਉਹਦੇ 'ਤੇ ਸਾਡਾ ਬਹੁਤ ਵੱਡਾ ਇਤਰਾਜ਼ ਆ ਵੀ ਇਹ ਜਿਹੜੀ ਆ, ਇਹ ਕਿਸੇ ਵੀ ਕੀਮਤ 'ਤੇ ਹਰਿਆਣੇ ਨੂੰ ਕੋਈ ਵੀ ਜ਼ਮੀਨ ਜਿਹੜੀ ਆ ਉਹ ਅਲਾਊਡ ਨਹੀਂ ਕੀਤੀ ਜਾਣੀ ਚਾਹੀਦੀ। ਦੇਖੋ, ਪਿਛਲੇ ਸਮੇਂ ਦੌਰਾਨ ਰੇਤਾ ਦੀ ਇੱਕ ਬੜੀ ਵੱਡੀ ਖੜੋਤ ਆ ਗਈ, ਕਿਉਂਕਿ ਸਰਕਾਰ ਨੇ ਕੋਈ ਨਿਯਮ ਹੀ ਨਹੀਂ ਬਣਾਇਆ, ਉਹਦੇ ਕਰਕੇ ਥੋੜ੍ਹੀ ਜਿਹੀ ਕੰਮ ਦੇ ਵਿੱਚ ਢਲਿਆਈ ਆਈ ਸੀ। ਅਤੇ ਅਸੀਂ ਤਾਂ ਹੁਣ ਮਹਿਕਮੇ ਬਣ ਦਿੱਤੇ, ਮਹਿਕਮੇ ਮੈਂਬਰ ਇੰਚਾਰਜ ਲਾਏ ਆ, ਕਿਉਂਕਿ ਐਗਜੈਕਟਿਵ ਸੁਪਰੀਮ ਆ ਅਤੇ ਉਹ ਇਸੇ ਸੰਬੰਧ ਨੂੰ ਚੁਸਤ ਦਰੁਸਤ ਕਰਨ ਲਈ, ਉਹਦੇ ਲਈ ਖੜੋਤ ਨਾ ਆਵੇ ਉਹਦੇ ਲਈ, ਅਸੀਂ ਇਸੇ ਕਰਕੇ ਇਹ ਸਾਰਾ ਸਿਸਟਮ ਜਿਹੜਾ ਤੇਜ਼ ਕੀਤਾ। ਅਤੇ ਜਿਹੜੇ ਚੱਲ ਰਹੇ ਕਾਰਜ ਆ ਰੇਤਾ ਰੁਤਾ ਕਰਕੇ ਥੋੜ੍ਹੇ ਜਿਹੇ ਢਿੱਲੇ ਸੀ, ਹੁਣ ਉਹ ਸਾਰਿਆਂ ਦੇ ਵਿੱਚ ਫਿਰ ਦੁਬਾਰਾ ਤੋਂ ਸਾਰੀ ਜਿਹੀ ਤੇਜ਼ੀ ਲਿਆਉਂਦੀ ਜਾਊਗੀ। ਫਿਰ ਇੱਕ ਦੂਗਰੀ ਨਹਿਰ ਦੇ ਵਿੱਚ ਪੰਨੇ ਮਿਲੇ ਨੇ ਮਤਲਬ ਹਾਂਜੀ, ਲੁਧਿਆਣਾ 'ਚ ਇੱਕ ਫਿਰ ਬੇਅਦਬੀ ਦੀ ਘਟਨਾ ਹੋਈ ਹੈ, ਲਗਾਤਾਰ ਦੂਗਰੀ ਨਹਿਰ 'ਤੇ ਲਗਾਤਾਰ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਜਾਂਦਾ, ਸਰਕਾਰ ਵੀ ਜਿਹੜੀ ਕਹਿੰਦੀ ਅਸੀਂ ਨਹੀਂ ਰੇਤੇ ਸਖ਼ਤ ਕਾਨੂੰਨ ਬਣਾਵਾਂਗੇ, ਪਰ ਫਿਰ ਨਹੀਂ ਰੁਕ ਰਹੀਆਂ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਸਾਰੇ ਜਦੋਂ ਆਰੰਭਦੀ ਆ, ਪਰ ਮੈਂ ਪਹਿਲਾਂ ਵੀ ਕਿਹਾ ਸੀ ਅਤੇ ਹੁਣ ਵੀ ਕਹਿੰਦਾ ਕਿ ਜੇ ਆਪਾਂ ਇਹ 'ਤੇ ਸਖ਼ਤ ਕੋਈ ਕਾਨੂੰਨ ਬਣਾਵਾਂਗੇ ਫਿਰ ਇਹ ਰੁਕ ਵੀ ਜਾਣਗੀਆਂ। ਅਤੇ ਅਸੀਂ ਤਾਂ ਸਰਕਾਰ ਤੋਂ, ਪੰਜਾਬ ਦੀ ਤੋਂ ਵੀ ਮੰਗ ਕਰਦੇ ਹਾਂ, ਸੈਂਟਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਵੱਡੇ ਪੱਧਰ ਦੇ ਉੱਤੇ ਇਹਦੇ ਵਿੱਚ ਆਪਣੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਵੱਡੀ ਜਿਹੜੀ ਪ੍ਰਪੋਜ਼ ਕੀਤੀ ਜਾਵੇ। ਕੋਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬੇਅਦਬੀ ਕਰਨ ਦਾ ਯਤਨ ਕਰੇ, ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ। ਤੁਸੀਂ ਯੂਟਿਊਬ ਚੈਨਲ ਦੀ ਗੱਲ ਕੀਤੀ, ਜਿਹੜਾ ਆਪਣੇ ਕਾਲਜਾਂ ਸਕੂਲਾਂ ਦੀਆਂ ਐਕਟੀਵਿਟੀਜ਼ ਵੀ ਜਾਰੀ ਕਰੇਗਾ, 24 ਘੰਟੇ ਗੁਰਬਾਣੀ ਪ੍ਰਸਾਰ ਵੀ ਕਰੇਗਾ ਜੋ ਚੈਨਲ? ਦੇਖੋ, ਸਾਡੇ ਅਸੀਂ ਯਤਨ ਸਾਰਿਆਂ ਨੇ ਕੀਤਾ ਕਿ ਭਾਵੇਂ ਸਾਡਾ ਸੋਸ਼ਲ ਮੀਡੀਆ ਪਹਿਲਾਂ ਵੀ ਤੇਜ਼ੀ ਨਾਲ ਚੱਲ ਰਿਹਾ, ਪਰ ਉਹਦੇ ਵਿੱਚ ਇੱਕ ਲਿਮੀਟੇਸ਼ਨ ਸੀ ਸਾਡੀ, ਉਹਦੇ ਵਿੱਚ ਗੁਰਬਾਣੀ ਜਿਹੜੀ ਆ ਲਾਈਵ ਜਾਂ ਦੂਜੀ ਉਹ ਨਹੀਂ ਸੀ ਜਾਰੀ ਕੀਤੀ ਜਾਂਦੀ। ਹੁਣ ਅਸੀਂ ਤੁਰੰਤ ਤਾਂ ਹਲੇ ਆਪਣੇ ਕਾਰਜ ਉਹ 'ਚ ਕਰਾਂਗੇ, ਹੌਲੀ ਹੌਲੀ ਉਹਦੇ ਵਿੱਚ ਵੀ ਫਿਰ ਜਿੱਦਾਂ ਸਮੇਂ ਦੇ ਅਨੁਸਾਰ ਸਾਰੇ ਕਾਰਜ ਹੋਣਗੇ ਉਹ ਵੀ ਫਿਰ ਉਹਦੇ ਬਾਰੇ ਵੀ ਸੋਚਾਂਗੇ ਵਿਚਾਰਾਂਗੇ। ਉਹਦੇ ਕਮੇਟੀ, ਉਹਦੇ ਲਈ ਕਮੇਟੀ ਪਹਿਲਾਂ ਸਾਡੇ ਰਘੂਜੀਤ ਬਿਰਕ ਸੀ, ਅੱਜ ਹੁਣ ਕਮੇਟੀ ਸਰਦਾਰ ਬਲਦੇਵ ਸਿੰਘ ਕੈਮਪੁਰੀ ਅਤੇ ਆਪਣੇ ਗੁਰਚਰਨ ਸਿੰਘ ਜੀ ਗਰੇਵਾਲ ਜਨਰਲ ਸਕੱਤਰ, ਇਹ 2-3 ਮੈਂਬਰ ਜਿਹੜੇ ਆ ਹੋਰ ਨਵੇਂ ਪਾ ਕੇ, ਉਹਨਾਂ ਨੇ ਜਿੰਨਾ ਕੁ ਕਾਰਜ ਕੀਤਾ ਉਹਨਾਂ ਨੇ ਆਪਣੀ ਰਿਪੋਰਟ ਵੀ ਅੱਜ ਸਬਮਿਟ ਕੀਤੀ ਸੀ, ਆਈ ਵੀ ਐਗਜੈਕਟ ਉਹਦੇ ਵਿੱਚ, ਪਰ ਹੁਣ ਅਗਾਂਹ ਕਾਰਵਾਈ ਲਈ ਇਹ ਸਾਰੇ ਹੁਣ ਅੱਜ ਨਵੀਂ ਸਾਬ ਕਮੇਟੀ ਬਣਾਈ ਆ ਜਿਹੜੀ ਸਾਰੇ ਇਹਦੇ ਬਾਰੇ ਵਿਚਾਰ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬ ਕਮੇਟੀਆਂ ਦੀ ਦੇਖੋ, ਇਹ ਬਣਦੀਆਂ ਐਗਜੈਕਟਿਵ ਦੇ ਵਿੱਚ, ਇਹ ਜਿਹੜੇ ਇਹ ਤਾਂ ਇੱਕ ਓਨਰ ਆ, ਮੈਂਬਰ ਇੰਚਾਰਜ ਨੂੰ ਓਨਰ ਆ ਕਿ ਉਹਨੂੰ ਅਸੀਂ ਇੱਕ ਕੰਮ ਐਲੋਕੇਟ ਕੀਤਾ ਵੀ ਤੂੰ ਭਾਈ ਇਮਾਰਤਾਂ ਦਾ, ਤੂੰ ਬਿਲਡਿੰਗਾਂ ਦਾ, ਤੂੰ ਆਪਣੇ ਜਾਇਦਾਦਾਂ ਦਾ, ਤੂੰ ਲੰਗਰ ਦੇ ਵਿੱਚ ਕਿਵੇਂ ਚੋਹ ਦਰੋਸਤੀ ਲਿਆਉਣੀ ਆ,
ਇਹ ਜਿਹੜੀਆਂ ਸਾਬ ਕਮੇਟੀਆਂ ਬਣਦੀਆਂ ਇੱਥੋਂ ਸਾਡੇ ਸ਼੍ਰੋਮਣੀ ਕਮੇਟੀ ਦੀ ਐਗਜੈਕਟਿਵ ਦੇ ਵਿੱਚੋਂ ਬਣਦੀਆਂ ਉਹ ਜਨਰਲ ਹਾਊਸ ਦਾ ਮਤ ਆਇਆ। ਹਾਂ ਆਸ ਨਾਲ ਹੀ ਜਿੰਦਾ ਭਾਈ ਨਰਿੰਦਰ ਸਿੰਘ ਜੀ, ਆਸ ਨਾਲ ਹੀ ਜਿੰਦਾ। ਇਹ ਤਾਂ ਜੀ ਹੁਣ ਲਾਗੂ ਅਸੀਂ ਕਰ ਦੇਣਾ, ਕੱਢ ਦੇਣੀ ਆ ਸਾਰਿਆਂ ਨੂੰ ਆਪਣੇ ਸਰਕੂਲੇਸ਼ਨ। ਹਾਲੇ ਤਾਂ ਜਿੰਨੇ ਫਰਦਰ ਆਰਡਰ ਇੱਦਾਂ ਚੱਲੂਗਾ, ਇਹ ਤਾਂ ਗਾਉਂ ਦੇ ਭਲੇ ਦੀ ਵੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨਵੇਂ ਅਹੁਦੇਦਾਰਾਂ ਦੀ ਚੋਣ, ਜਿਹਦੀ ਅੱਜ ਪਲੇਠੀ ਐਗਜੈਕਟਿਵ ਦੀ ਮੀਟਿੰਗ ਹੋਈ ਔਰ ਸਾਰੇ ਮੈਂਬਰ ਸਾਹਿਬਾਨ ਬੜੇ ਠਰਮੇ ਅਤੇ ਸ਼ਾਂਤੀ ਦੇ ਨਾਲ ਇਹ ਮੀਟਿੰਗ ਤਕਰੀਬਨ ਡੇਢ ਘੰਟੇ 'ਚ ਸਾਰੀ ਸਮਾਪਤ ਹੋਈ। ਸਾਰਿਆਂ ਦੇ ਵਿਚਾਰ ਵੀ ਲਏ ਗਏ, ਏਜੰਡੇ ਵੀ ਲੰਬੇ ਸੀ, ਪਰ ਫਿਰ ਵੀ ਸਮੁੱਚੇ ਤੌਰ 'ਤੇ ਸਾਰਿਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਕਾਰਜ ਨੂੰ ਹੋਰ ਸੁਚੇਤਤਾ ਨਾਲ ਚਲਾਉਣ ਲਈ ਸਾਰਿਆਂ ਨੇ ਆਪਣੀ ਵਚਨਬੱਧਤਾ ਦੁਹਰਾਈ। ਔਰ ਸਭ ਤੋਂ ਇੱਕ ਅਹਿਮ ਗੱਲ, ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦਾ ਮਤਾ ਸੀ, ਜਿਹਦੇ ਵਿੱਚ ਸਿੱਖ ਬੰਦੀਆਂ ਬਾਬਤ ਪਰਫੋਰਮੈਂਸ ਭਰਾਉਣ ਦਾ ਨਿਰਣਾ ਕੀਤਾ ਗਿਆ ਸੀਗਾ, ਉਹ 1 ਦਸੰਬਰ 2022 ਤੋਂ ਸਾਰੇ ਭਾਰਤ ਵਰਸ਼ 'ਚ ਉਹ ਪਰਫੋਰਮੈਂਸ ਭਰਾਉਣ ਦਾ ਜਿਹੜਾ ਉਹ ਕਾਰਜ ਸ਼ੁਰੂ ਕੀਤਾ ਜਾਊਗਾ। ਭਾਰਤ ਵਰਸ਼ ਭਾਵ ਜਿੰਨੇ ਸਾਡੇ ਬਾਹਰਲੇ ਮਿਸ਼ਨ ਆ ਉਹ ਸਾਰੇ ਮਿਸ਼ਨ ਵੀ ਅਤੇ ਚੇਚੇ ਤੌਰ 'ਤੇ ਪੰਜਾਬ ਦੇ ਵਿੱਚ ਉਹਨਾਂ ਦੇ ਬਾਬਤ ਹਰੇਕ ਨਗਰ ਦੇ ਵਿੱਚ, ਹਰੇਕ ਗੁਰਦੁਆਰੇ ਦੇ ਵਿੱਚ, ਹਰੇਕ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰਿਆਂ ਤੋਂ ਇਲਾਵਾ ਹੋਰ ਵੀ ਅਦਾਰੇ ਆ, ਐਜੂਕੇਸ਼ਨ ਇੰਸਟੀਟਿਊਸ਼ਨ, ਉਹ ਵੀ ਸਾਰੇ ਜਿਹੜੇ ਆ ਭਰਾਏ ਜਾਣਗੇ। ਇਹ ਬੜਾ ਸੌਖਾ ਜਿਹਾ ਤਰੀਕਾ ਅਸੀਂ ਬਣਾਇਆ, ਉਹਦੇ ਵਿੱਚ ਸਿਰਫ ਉਹਨੇ ਆਪਣਾ ਨਾਮ ਭਰਨਾ, ਪਿਤਾ ਦਾ ਨਾਮ ਅਤੇ ਐਡਰੈਸ ਅਤੇ ਆਪਣਾ ਮੋਬਾਈਲ ਨੰਬਰ, ਅਤੇ ਸਿੱਖ ਕੈਦੀਆਂ ਪ੍ਰਤੀ ਜੁਝਾਰੂ ਵੀਰਾਂ ਪ੍ਰਤੀ ਆਪਣੀ ਵਚਨਬੱਧਤਾ ਅਤੇ ਮੈਂ ਇਹਦੇ ਨਾਲ ਸਹਿਮਤ ਹਾਂ, ਉਹ ਅਸੀਂ ਡਿਜੀਟਾਈਜੇਸ਼ਨ ਵੀ ਕਰਾਂਗੇ ਉਹਦੀ ਸਾਰੀ, ਤਾਂ ਕਿ ਉਹਦਾ ਇੱਕ ਰਿਕਾਰਡ ਵੀ ਸਾਡੇ ਕੋਲ ਰਹਿ ਜਾਵੇ। ਉਹਦਾ ਸਮਾਂ ਨਿਸ਼ਚਿਤ ਕਰਕੇ ਫਿਰ ਸਾਰੇ ਪਰਫੋਰਮੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਚੰਡੀਗੜ੍ਹ ਜਾ ਕੇ 1 ਦਿਨ ਦਾ ਧਰਨਾ ਦੇਣਗੇ, ਨਾਲ ਹੀ ਉਹ ਸਾਰੇ ਗਵਰਨਰ ਪੰਜਾਬ ਦੇ ਸਾਰੇ ਉਹ ਜਿਹੜੇ ਆ ਸਪੁਰਦ ਕੀਤੇ ਜਾਣਗੇ। ਇਹਨਾਂ ਤੋਂ ਇਲਾਵਾ ਇਹ ਵੀ ਫੈਸਲਾ ਹੋਇਆ ਵੀ ਜਿੰਨੇ ਸਾਡੇ ਇਤਿਹਾਸਕ ਸਥਾਨ ਇਹਨਾਂ 'ਤੇ ਵੀ ਕਾਊਂਟਰ ਲਾਏ ਜਾਣਗੇ, ਵੱਡੇ ਸ਼ਹਿਰਾਂ 'ਚ, ਛੋਟੇ ਸ਼ਹਿਰਾਂ ਦੇ ਵਿੱਚ, ਚੌਂਕਾਂ ਦੇ ਵਿੱਚ ਉਹ ਫਲੈਕਸ ਲਾ ਕੇ ਜਨਰਲ ਜਿਹੜੇ ਲੋਕ ਆ ਉਹਨਾਂ ਦਾ ਵੀ ਇਹਦੇ ਵਿੱਚ ਸ਼ਮੂਲੀਅਤ ਕੀਤੀ ਜਾਊਗੀ। ਇਹ ਸਾਡਾ ਅੱਜ ਦਾ ਵੱਡਾ ਫੈਸਲਾ ਸੀ। ਦੂਸਰਾ ਜਿਹੜਾ ਅੱਜ ਮੀਡੀਆ ਦੇ ਵਿੱਚ ਬਹੁਤ ਵੱਡਾ ਲੱਗਾ ਕਿ ਵੀਰ ਬਾਲ ਦਿਵਸ ਜਿਹੜਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ 'ਤੇ ਮਨਾਇਆ ਜਾਊਗਾ। ਅਸੀਂ ਪਹਿਲਾਂ ਵੀ ਪਿਛਲੀ ਐਗਜੈਕਟਿਵ 'ਚ ਵੀ ਇਹ ਫੈਸਲਾ ਕੀਤਾ ਸੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਆਦੇਸ਼ ਵੀ ਆਇਆ ਸੀ ਕਿ ਇਹਨੂੰ ਸਾਹਿਬਜ਼ਾਦੇ ਸ਼ਹਾਦਤ ਦਿਵਸ ਵਜੋਂ ਮਨਾਇਆ ਜਾਵੇ। ਮੈਂ ਅੱਜ ਵੀ ਭਾਰਤ ਸਰਕਾਰ ਤੋਂ ਅਤੇ ਵੱਖ ਵੱਖ ਸਟੇਟਾਂ ਦੀਆਂ ਸਰਕਾਰਾਂ ਜਿਹਨੇ ਇਹ ਮਨਾਉਣ ਦਾ ਯਤਨ ਕੀਤਾ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਸਾਡਾ ਮਹਾਨ ਵਿਰਸਾ, ਇਹ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਸਾਡੇ ਸਾਹਿਬਜ਼ਾਦੇ ਆ, ਇਹਦੇ ਵਿੱਚ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਧਿਕਾਰ ਆ ਕਿ ਆਪਣੇ ਸ਼ਹੀਦਾਂ ਪ੍ਰਤੀ ਉਹਨਾਂ ਦੇ ਦਿਵਸ ਕਿਵੇਂ ਮਨਾਉਣੇ ਆ ਅਤੇ ਉਹਨਾਂ ਦੇ ਨਾਂ ਕਿਵੇਂ ਰੱਖਣੇ ਆ। ਇਸ ਕਰਕੇ ਸਰਕਾਰ ਨੂੰ ਜੇਦ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰਮਤ ਅਨੁਕੂਲ ਜਿਹੜਾ ਸਾਹਿਬਜ਼ਾਦੇ ਸ਼ਹੀਦੀ ਦਿਵਸ ਆ ਇਹ ਸਾਰੇ ਸਮੁੱਚੇ ਪੰਥ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਦਿਵਸ ਮਨਾਇਆ ਜਾਵੇ ਅਤੇ ਇਹਦਾ ਨਾਂ ਇਹ ਰੱਖਿਆ ਜਾਵੇ।
यह भी अब सा बैठ के जोड़ा चेचे तौर पर फैसला होया। उस तो अलावा एक भावें यूट्यूब का साडा अपना श्रोमणी गुरद्वारा प्रबंधक कमेटी का चलता भी आनू असी 24 घंटे चलाने लिए बख बख कार्यों असी जनवरी के लॉन्च करांगे, जिहड़ा साडे बख बख प्रबंधां दे चाहे एजुकेशन आ, चाहे होस्पिटल आ, चाहे गुरद्वारा साहिबान आ, चाहे होर कार्ज आ, वह सारिआं नूं वड्डे पद्धर ते नशर करन लई ये भी अज श्रोमणी गुरद्वारा प्रबंधक कमेटी का जिहड़ा चेचे तौर पर सारा ये फैसला होया। उस तों अलावा एक जिहड़ा अहम साडे लई वो हैगा कि पिछले दिनां 'च देखिआ गिआ कि शहीदी जोड़ मेले होण जां कोई होर गुरमतियां गतिविधियां होण, सिरों पाओ दा एक बड़ा निरादर किया जाता, सारे सर धड़ा धड़ सिर पाओ दिते जाते, जिहदा नहीं भी हक बनता उहनूं भी दिता जाता, तो मेरे वर्गा फिर जा के गड्डी दी पिछली सीट ते सिटदा, उहदा आदम ते सत्कार नहीं हुंदा। सिर पाओ दे विच असीं हुण इह कीता अज्ज कि साडे स्कूल कॉलेज जिन्हें भी श्रोमणी कमेटी नाल संबंधित आ उन्हां नूं सर्कुलेशन तुरंत कढ़ी जाऊ, पिछली बारी भी कढ़ी असर होया घट, ना सिर पाओ दिता जाऊगा उत्थे किसे नूं, ना उत्थे किसे नूं लोई दित्ती जाऊगी, ना कोई मोमेंटो दिता जाऊगा, केवल दा केवल किताबां बुक्स दे रूप दे विच, जे कोई वड्डा डिग्नेटरी आया उन्हूं 2-3-4 किताबां, कोई मातड़ वर्गा चले गया उन्हूं कोई सिख दी तरीफ जां रहत मर्यादा अकाल तख्त साहब इदां दे दित्ते जाणगे। ते गुरद्वारा साहिबान दे विच वी गुरद्वारा साहिबान दे विच जिहने कोई कार्ज च वड्डा हिस्सा पाया साबत सूरत उन्हूं अपने सिर पाओ दी इक मर्यादा तहत उन्हूं सिर पाओ दित्ता जाऊगा। आम देखण च आया कि वड्डे पद्धर ते सिर पाओ जिहड़े आ जिहड़ा भी आउंदा उहदे आपां गल च पा दिंदे आ, मर्यादा का उलंघन हुंदा। सो इह तों कौम नूं अज सचेत होण दी लोड़ आ। कई वारी तुसीं देखिआ होणा नगर कीर्तन जांदे आ, उहनां नगर कीर्तनां दे विच वी जिहड़ा नहीं भी योग व्यक्ति हुंदा उहनूं भी आपां पा दिंदे आ, जिहड़ी गुरमत दी उलंघना हुंदी आ। असीं महसूस कीता जगतल ने अज कि इहदी जिहड़ी मर्यादा आ वी इहनूं किहनूं देणा चाहीदा ते किहड़ा देवे, वो एक मर्यादा सिख पंथ की पहले श्री अकाल तख्त साहब वालों निर्धारित आ, उहदे तहत दिता जाऊगा। तो गुरद्वारा साहिबान दे विच कोई नामस्कार कर डिग्नेटरी आउंदा उहनूं सिर पाओ इनफॉर्मेशन सेंटर जां जिहड़ा साडा मैनेजर आ उहदे दफ्तर दे विच उहनूं उह सन्मानित किया जाऊगा, जो भी उहनूं कोई अपना अरोब आप ऑनर देना। सो इस तों अलावा एक जिहड़ा वड्डा अज फैसला लिया वह आ भी आउंदे 6 महीने कोई भर्ती नहीं की जाऊगी, एबसोल्यूटली श्रोमणी कमेटी कोई बंदा भर्ती नहीं किया जाऊगा। पर जिहड़े सेवादार जदों शहीदी जोड़ मेले आ जां इत्थे कोई शहीद दिवस आउंदे, जिहड़े सेवादार कहण तों भाव जिहड़े कोई झाड़ू दी जां होर भांडे दी उह दिहाड़ी दे उत्ते रख लैंदे आ, ਉਹ ਵੀ ਸਿਰਫ ਥੋੜ੍ਹੇ ਸਮੇਂ ਲਈ ਉਹ ਰੱਖਣਗੇ, ਬਾਕੀ ਸਮੁੱਚੀ ਜਿਹੜੀ ਭਰਤੀ ਆ ਉਹ ਸਾਰੀ ਕੰਪਲੀਟ ਤੌਰ ਦੇ ਉੱਤੇ 6 ਮਹੀਨੇ ਲਈ ਬੰਦ ਆ। 6 ਮਹੀਨੇ ਕੋਈ ਵੀ ਮੁਲਾਜ਼ਮ ਜਿਹੜਾ ਉਹ ਭਰਤੀ ਨਹੀਂ ਕੀਤਾ ਜਾਊਗਾ। ਦੂਸਰਾ ਜਿਹੜਾ ਅੱਜ ਇੱਕ ਫੈਸਲਾ ਲਿਆ ਉਹ ਫੈਸਲਾ ਸੀ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਜਿਨ੍ਹਾਂ ਨੇ ਆਪਣੀਆਂ ਬੜਮੁੱਲੀਆਂ ਆਪਣੀਆਂ ਸੇਵਾਵਾਂ ਇੱਥੇ 1987 ਤੋਂ ਲੈ ਕੇ ਕਥਾਵਾਚਕ ਦੇ ਰੂਪ ਦੇ ਵਿੱਚ ਅਤੇ ਹੈੱਡ ਗ੍ਰੰਥੀ ਦੇ ਰੂਪ ਦੇ ਵਿੱਚ ਨਿਭਾਈਆਂ, ਉਹਨਾਂ ਨੂੰ ਪਿਛਲੇ ਸਮੇਂ ਦੌਰਾਨ ਐਕਸਟੈਂਸ਼ਨ ਦਿੱਤੀ ਗਈ ਸੀ, ਉਹਨਾਂ ਦੀਆਂ ਸੇਵਾਵਾਂ ਦੀ ਪੁਰਜ਼ੋਰ ਸ਼ਲਾਘਾ ਵੀ ਕੀਤੀ ਆ ਅਤੇ ਨਾਲ ਉਹਨਾਂ ਦੀ ਸੇਵਾਵਾਂ ਵੱਲੋਂ ਕੀਤੀਆਂ ਨੂੰ ਅੱਜ ਤੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਅਤੇ ਉਹਦੇ ਨਾਲ
ज्ञानी जगतार सिंह जी जिहड़े एडिशनल ग्रंथी आ ਉਹ ਅਗਲੇ ਸਮੇਂ ਤੱਕ ਕਹਿਣ ਤੋਂ ਭਾਵ ਜਦੋਂ ਅਸੀਂ ਮੁੱਖ ਗ੍ਰੰਥੀ ਨਿਯੁਕਤ ਕਰਾਂਗੇ ਉਹ ਆਪਣੇ ਨਿਯਤ ਹੋਣਗੇ ਉਹ ਤਦ ਤੱਕ ਆਪਣੀਆਂ ਬਤੌਰ ਐਡੀਸ਼ਨਲ ਗ੍ਰੰਥੀ ਜਿਹੜੀਆਂ ਸੱਚਖੰਡ ਦੀਆਂ ਮੁੱਖ ਗ੍ਰੰਥੀ ਦੇ ਤੌਰ 'ਤੇ ਫਿਲਹਾਲ ਉਹ ਸੇਵਾਵਾਂ ਨਿਭਾਉਣਗੇ। ਸੋ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਜਿਨ੍ਹਾਂ ਦੀਆਂ ਪੰਥਕ ਸੇਵਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੀ ਪੁਰਜ਼ੋਰ ਸ਼ਲਾਘਾ ਵੀ ਕਰਦੀ ਆ ਔਰ ਉਹਨਾਂ ਸੇਵਾਵਾਂ ਨੂੰ ਆਪਾਂ ਕਿਉਂਕਿ ਵਡਮੁੱਲੀਆਂ ਸੇਵਾਵਾਂ ਉਹਨੇ ਕੀਤੀਆਂ 26 ਤਰੀਕ ਨੂੰ ਉਹਨਾਂ ਨੂੰ ਇੱਥੇ ਮੰਜੀ ਹਾਲ ਦੀਵਾਨ ਹਾਲ 'ਤੇ ਇੱਕ ਸਮਾਗਮ ਕਰਕੇ ਆਦਬ ਅਤੇ ਸਤਿਕਾਰ ਦੇ ਨਾਲ ਉਹਨਾਂ ਦੀ ਸੇਵਾਵਾਂ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਸਤਿਕਾਰ ਵੀ ਕੀਤਾ ਜਾਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ ਆਹ ਜਿਹੜਾ ਬੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਹਾਊਸ ਦੁਆਰਾਂ ਤੋਂ ਚੁਣ ਕੇ ਆਇਆ ਔਰ ਸਾਰੇ ਐਫੀਸ਼ੈਂਟ ਮੈਂਬਰ ਆ ਔਰ ਸਾਰੇ ਐਫੀਸ਼ੈਂਟ ਮੈਂਬਰਸ ਨੇ ਇੱਕੋ ਹੀ ਅੱਜ ਵਚਨ ਬਾਤਾਂ ਦੁਹਰਾਈ ਆ ਕਿ ਅਸੀਂ ਤਕੜੇ ਹੋ ਕੇ ਕੋਈ ਵੀ ਕਾਰਜ ਹੋਊਗਾ ਉਹਦੇ 'ਤੇ ਵੱਡਾ ਵਡਮੁੱਲਾ ਆਪਣਾ ਯੋਗਦਾਨ ਪਾਵਾਂਗੇ। ਸੋ ਇੰਨਾ ਕਿ ਅੱਜ ਜਿਹੜੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਫੈਸਲੇ ਲਏ ਗਏ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਇੱਕ ਜਿਵੇਂ ਪਿਛਲੇ ਸਮੇਂ ਦੇ ਵਿੱਚ ਹਰਿਆਣੇ ਨਾਲ ਸੀ ਗੱਲ, ਉਹਨਾਂ ਨੇ ਇੱਕ ਵਿਧਾਨ ਸਭਾ ਆਪਣੀ ਵੱਖਰੀ ਬਣਾਉਣ ਦੀ ਵੀ ਮੰਗ ਸ਼ੁਰੂ ਕਰਤੀ, ਇਸ ਬਾਰੇ ਤੁਸੀਂ ਕੀ ਕਹਿਣਾ? ਦੇਖੋ, ਵਿਧਾਨ ਸਭਾ ਉਹਨਾਂ ਦੀ ਪਹਿਲਾਂ ਬਣੀ ਆ, ਉਹਨਾਂ ਨੇ 10 ਏਕੜ ਪੈਲੀ ਲੈਣ ਲਈ ਗਵਰਨਰ ਦੇ ਕੋਲ ਮੰਗ ਰੱਖੀ, ਡਿਊਟੀ ਕੈਡਰ ਦੇ ਗਵਰਨਰ ਸਾਹਿਬ ਕੋਲ, ਜਿਹੜੀ ਕਿ ਪੋਸੀਬਿਲਟੀ ਨਹੀਂ, ਕਿਉਂਕਿ ਇਹ ਜਿਹੜੀ ਚੰਡੀਗੜ੍ਹ ਯੂਨੀਅਨ ਟੈਰੀਟਰੀ ਆ, ਇਹ ਪੰਜਾਬ ਦੇ ਲੋਕਾਂ ਦੇ ਪਿੰਡ ਅਕੁਆਇਰ ਕਰਕੇ ਐਕੁਜ਼ੀਸ਼ਨ ਕੀਤੀ ਗਈ ਸੀਗੀ। ਉਹਦੇ 'ਤੇ ਸਾਡਾ ਬਹੁਤ ਵੱਡਾ ਇਤਰਾਜ਼ ਆ ਵੀ ਇਹ ਜਿਹੜੀ ਆ, ਇਹ ਕਿਸੇ ਵੀ ਕੀਮਤ 'ਤੇ ਹਰਿਆਣੇ ਨੂੰ ਕੋਈ ਵੀ ਜ਼ਮੀਨ ਜਿਹੜੀ ਆ ਉਹ ਅਲਾਊਡ ਨਹੀਂ ਕੀਤੀ ਜਾਣੀ ਚਾਹੀਦੀ। ਦੇਖੋ, ਪਿਛਲੇ ਸਮੇਂ ਦੌਰਾਨ ਰੇਤਾ ਦੀ ਇੱਕ ਬੜੀ ਵੱਡੀ ਖੜੋਤ ਆ ਗਈ, ਕਿਉਂਕਿ ਸਰਕਾਰ ਨੇ ਕੋਈ ਨਿਯਮ ਹੀ ਨਹੀਂ ਬਣਾਇਆ, ਉਹਦੇ ਕਰਕੇ ਥੋੜ੍ਹੇ ਜਿਹੇ ਕੰਮ ਦੇ ਵਿੱਚ ਢਲਿਆਈ ਆਈ ਸੀ ਅਤੇ ਅਸੀਂ ਤਾਂ ਹੁਣ ਮਹਿਕਮੇ ਵੰਡ ਦਿੱਤੇ, ਮਹਿਕਮੇ ਮੈਂਬਰ ਇੰਚਾਰਜ ਲਾਏ ਆ, ਕਿਉਂਕਿ ਐਗਜੈਕਟਿਵ ਸੁਪਰੀਮ ਆ ਅਤੇ ਉਹ ਇਸੇ ਸੰਬੰਧ ਨੂੰ ਚੁਸਤ ਦਰੁਸਤ ਕਰਨ ਲਈ, ਉਹਦੇ ਲਈ ਖੜੋਤ ਨਾ ਆਵੇ ਉਹਦੇ ਲਈ, ਅਸੀਂ ਇਸੇ ਕਰਕੇ ਇਹ ਸਾਰਾ ਸਿਸਟਮ ਜਿਹੜਾ ਤੇਜ਼ ਕੀਤਾ ਅਤੇ ਜਿਹੜੇ ਚੱਲ ਰਹੇ ਕਾਰਜ ਆ ਰੇਤਾ ਰੁਤਾ ਕਰਕੇ ਥੋੜ੍ਹੇ ਜਿਹੇ ਢਿੱਲੇ ਸੀ, ਹੁਣ ਉਹ ਸਾਰਿਆਂ ਦੇ ਵਿੱਚ ਫਿਰ ਦੁਬਾਰਾ ਤੋਂ ਸਾਰੀ ਜਿਹੀ ਤੇਜ਼ੀ ਲਿਆਉਂਦੀ ਜਾਊਗੀ। ਫਿਰ ਇੱਕ ਦੁਗਰੀ ਨਹਿਰ ਦੇ ਵਿੱਚ ਪੰਨੇ ਮਿਲੇ ਨੇ, ਮਤਲਬ ਉਹ ਕਿਹੜੇ ਕਿਹੜੇ ਪੰਨੇ ਨੇ ਲੁਧਿਆਣਾ 'ਚ? ਇੱਕ ਫਿਰ ਬੇਅਦਬੀ ਦੀ ਘਟਨਾ ਹੋਈ ਹੈ, ਮਤਲਬ ਲਗਾਤਾਰ ਦੁਗਰੀ ਨਹਿਰ 'ਤੇ ਲਗਾਤਾਰ ਸ਼੍ਰੋਮਣੀ ਕਮੇਟੀ ਵੱਲੋਂ ਕਿਹਾ ਜਾਂਦਾ, ਸਰਕਾਰ ਵੀ ਜਿਹੜੀ ਕਿ ਕਹਿੰਦੀ ਅਸੀਂ ਨਹੀਂ ਰੇਤੇ ਸੰਕਟ ਨੂੰ ਬਣਾਵਾਂਗੇ, ਬਟ ਫਿਰ ਨਹੀਂ ਡੁੱਬ ਰਹੀਆਂ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਸਾਰੇ ਜਦੋਂ ਆਰੰਭਦੀ ਆ, ਪਰ ਮੈਂ ਪਹਿਲਾਂ ਵੀ ਕਿਹਾ ਸੀ ਅਤੇ ਹੁਣ ਵੀ ਕਹਿੰਦਾ ਕਿ ਜੇ ਆਪਾਂ ਇਹ 'ਤੇ ਸਖ਼ਤ ਕੋਈ ਕਾਨੂੰਨ ਬਣਾਵਾਂਗੇ ਫਿਰ ਇਹ ਰੁਕ ਵੀ ਜਾਣਗੇ, ਅਤੇ ਅਸੀਂ ਤਾਂ ਸਰਕਾਰ ਤੋਂ, ਪੰਜਾਬ ਦੀ ਤੋਂ ਵੀ ਮੰਗ ਕਰਦੇ ਹਾਂ, ਸੈਂਟਰ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਵੱਡੇ ਪੱਧਰ ਦੇ ਉੱਤੇ ਇਹਦੇ ਵਿੱਚ ਆਪਣੇ ਮੌਜੂਦਾ ਸਮੇਂ ਨੂੰ ਦੇਖਦੇ ਹੋਏ ਵੱਡੀ ਜਿਹੜੀ ਪ੍ਰਪੋਜ਼ ਕੀਤੀ ਜਾਵੇ, ਕੋਈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਕੋਈ ਬੇਅਦਬੀ ਕਰਨ ਦਾ ਯਤਨ ਕਰੇ ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਦਿੱਤੀ ਜਾਣੀ ਚਾਹੀਦੀ। ਜੀ, ਤੁਸੀਂ ਯੂਟਿਊਬ ਚੈਨਲ ਦੀ ਗੱਲ ਕੀਤੀ, ਆਪਣੇ ਕਾਲਜਾਂ ਸਕੂਲਾਂ ਦੀਆਂ ਐਕਟੀਵਿਟੀਜ਼ ਵੀ ਜਾਰੀ ਕਰੇਗਾ, 24 ਘੰਟੇ ਗੁਰਬਾਣੀ ਪ੍ਰਸਾਰ ਵੀ ਕਰੇਗਾ ਜੋ ਚੈਨਲ? ਦੇਖੋ, ਸਾਡੇ ਅਸੀਂ ਯਤਨ ਸਾਰਿਆਂ ਨੇ ਕੀਤਾ ਕਿ ਭਾਵੇਂ ਸਾਡਾ ਸੋਸ਼ਲ ਮੀਡੀਆ ਪਹਿਲਾਂ ਵੀ ਤੇਜ਼ੀ ਨਾਲ ਚੱਲ ਰਿਹਾ, ਪਰ ਉਹਦੇ ਵਿੱਚ ਇੱਕ ਲਿਮੀਟੇਸ਼ਨ ਸੀ ਸਾਡੀ, ਉਹਦੇ ਵਿੱਚ ਗੁਰਬਾਣੀ ਜਿਹੜੀ ਆ ਲਾਈਵ ਜਾਂ ਦੂਜੀ ਉਹ ਨਹੀਂ ਸੀ ਜਾਰੀ ਕੀਤੀ ਜਾਂਦੀ। ਹੁਣ ਅਸੀਂ ਤੁਰੰਤ ਤਾਂ ਹਲੇ ਆਪਣੇ ਕਾਰਜ ਉਹ 'ਚ ਕਰਾਂਗੇ, ਹੌਲੀ ਹੌਲੀ ਉਹਦੇ ਵਿੱਚ ਵੀ ਫਿਰ ਜਿੱਦਾਂ ਸਮੇਂ ਦੇ ਅਨੁਸਾਰ ਸਾਰੇ ਕਾਰਜ ਹੋਣਗੇ ਉਹ ਵੀ ਫਿਰ ਉਹਦੇ ਬਾਰੇ ਵੀ ਸੋਚਾਂਗੇ ਵਿਚਾਰਾਂਗੇ। ਉਹਦੇ ਕਮੇਟੀ, ਉਹਦੇ ਲਈ ਕਮੇਟੀ ਪਹਿਲਾਂ ਸਾਡੇ ਰਘੂਜੀਤ ਬਿਰਕ ਸੀ, ਅੱਜ ਹੁਣ ਕਮੇਟੀ ਸਰਦਾਰ ਬਲਦੇਵ ਸਿੰਘ ਕੈਮਪੁਰੀ ਅਤੇ ਆਪਣੇ ਗੁਰਚਰਨ ਸਿੰਘ ਜੀ ਗਰੇਵਾਲ ਜਨਰਲ ਸਕੱਤਰ, ਇਹ 2-3 ਮੈਂਬਰ ਜਿਹੜੇ ਆ ਹੋਰ ਨਵੇਂ ਪਾ ਕੇ
उन्होंने जिन्ना का कार्ज किया उन्होंने अपनी रिपोर्ट भी सबमिट की थी आई भी एग्जैक्टर दे विच पर हुण अगां कार्रवाई लई ये सारे हुण अज नवी सब कमेटी बनाई है जिहड़ी सारे ये बारे विचार करेगी। वाहिगुरू जी का खालसा वाहिगुरू जी की फतह। सब कमेटियां तों वखरा किस तरह दा काम है? सब कमेटियां दी देखो ये बनदियां एग्जैक्टर दे विच ये जिहड़े ये तो एक ऑनर आ मैंबर इंचार्ज नूं ऑनर आ कि उन्हों असीं एक काम एलोकेट किया भी तू भाई इमारतों का तू बिल्डिंगा का तू अपने जायदादों का तू लंगर के किमें चोह दरबस्ती लियानी आ यह जड़िया सब कमेटियां बन दियाँ इतों साढ़े श्रोमणी कमेटी की एग्जैक्टर के पिछों बन दियाँ वो जनरल हाउस का मत आया हाले तो जिन्हें फर्द ऑर्डर इतना चलूगा भले की भी गल है।